ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪਸ ਹੋ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਅੱਜ ਮੈਂ ਤੁਹਾਨੂੰ ਪੰਜਾਬ ਜੀ ਕੇ ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੋਪਿਕ ਕਰਵਾਉਣ ਜਾ ਰਹੀ ਹੈ, ਜਿਸ ਦਾ ਨਾਮ ਕਿ ਪੈਪਸੂ ਹੈ। ਅਤੇ ਇਸ ਟੋਪਿਕ ਦੇ ਵਿੱਚ ਬੱਚਿਓ ਤੁਹਾਨੂੰ ਤੁਹਾਡੇ ਅਪਕਮਿੰਗ ਐਗਜ਼ਾਮ ਦੇ ਵਿੱਚ, ਜੋ ਪੰਜਾਬ ਦੇ ਆਉਣ ਵਾਲੇ ਐਗਜ਼ਾਮਸ ਨੇ, ਉਹਨਾਂ ਦੇ ਵਿੱਚ 2 ਜਾਂ 3 ਕੁਐਸਚਨ ਦੇਖਣ ਨੂੰ ਜ਼ਰੂਰ ਮਿਲਣਗੇ। ਅਤੇ ਚਲੋ ਬਹੁਤ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਟੋਪਿਕ ਸਟਾਰਟ ਕਰਦੇ ਹਾਂ। ਅਤੇ ਇੱਕ ਗੱਲ ਹੋਰ, ਤੁਸੀਂ ਇਸ ਟੋਪਿਕ ਨੂੰ, ਇਸ ਲੈਕਚਰ ਨੂੰ ਪੂਰਾ ਹੈੱਡਫੋਨ ਲਗਾ ਕੇ ਸੁਣਨਾ ਹੈ, ਤਾਂ ਕਿ ਤੁਹਾਨੂੰ ਜਿਹੜੀ ਆਵਾਜ਼ ਹੈ ਮੇਰੀ ਉਹ ਚੰਗੀ ਤਰ੍ਹਾਂ ਆ ਸਕੇ, ਕਲੀਅਰ ਆ ਸਕੇ। ਅਤੇ ਚਲੋ ਜੀ, ਕਰਦੇ ਹਾਂ ਸਟਾਰਟ ਟੋਪਿਕ। ਸਭ ਤੋਂ ਪਹਿਲਾਂ ਆਪਾਂ ਨੇ ਕੀ ਦੇਖਣਾ ਹੈ, ਪੈਪਸੂ ਦੀ ਤੁਹਾਨੂੰ ਐਗਜ਼ਾਮਸ ਦੇ ਵਿੱਚ ਕਈ ਵਾਰ ਫੁੱਲ ਫੋਰਮ ਪੁੱਛ ਲਈ ਜਾਂਦੀ ਹੈ। ਇਸ ਦੀ ਫੁੱਲ ਫੋਰਮ ਕੀ ਹੈ? ਪਟਿਆਲਾ ਅਤੇ ਈਸਟ ਪੰਜਾਬ ਸਟੇਟਸ ਯੂਨੀਅਨ। ਫੁੱਲ ਫੋਰਮ ਬਹੁਤ ਹੀ ਇੰਪੋਰਟੈਂਟ ਹੈ, ਅਤੇ ਤੁਸੀਂ ਸਾਰਿਆਂ ਨੇ ਆਪਣੀ ਨੋਟਬੁੱਕਸ ਦੇ ਵਿੱਚ ਇਸ ਨੂੰ ਨੋਟ ਕਰ ਲੈਣਾ ਹੈ। ਅਤੇ ਇਸ ਤੋਂ ਬਾਅਦ ਪੈਪਸੂ ਦੀ ਜਿਹੜੀ ਸਥਾਪਨਾ ਹੈ ਉਹ ਕਦੋਂ ਹੋਈ ਸੀ? ਪੰਦਰਾਂ ਜੁਲਾਈ 1948। ਹਾਂਜੀ, ਪੈਪਸੂ ਦੀ ਸਥਾਪਨਾ 15 ਜੁਲਾਈ 1948 ਨੂੰ ਹੋਈ ਸੀ। ਅਤੇ ਇਸ ਤੋਂ ਬਾਅਦ ਇਸਨੇ ਕੰਮ ਕਰਨਾ ਕਦੋਂ ਸਟਾਰਟ ਕੀਤਾ ਸੀ? ਦੋਨੋਂ ਡੇਟਸ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਦੋਨੋਂ ਨੋਟ ਕਰਨੀਆਂ। ਕਦੋਂ ਕੰਮ ਕਰਨਾ ਸ਼ੁਰੂ ਕੀਤਾ ਜੀ? 20 ਅਗਸਤ 1948। ਠੀਕ ਹੈ ਜੀ। ਅਤੇ ਪੈਪਸੂ ਹੈ ਕੀ ਹੈ? ਪੈਪਸੂ 8 ਰਿਆਸਤਾਂ, ਜਿਹੜੀਆਂ ਕਿ ਪੰਜਾਬ ਦੇ ਵਿੱਚ ਉਸ ਸਮੇਂ ਰਿਆਸਤਾਂ ਸੀ, 8 ਰਿਆਸਤਾਂ ਨੂੰ ਮਿਲ ਕੇ ਬਣੇ ਹੈ। ਪੰਜਾਬ ਦੇ ਵਿੱਚ ਇੱਕ ਛੋਟੀ ਜਿਹੀ ਸਟੇਟ ਬਣ ਗਈ ਸੀ। ਕੀ ਨਾਮ ਹੈ ਜੀ 8 ਰਿਆਸਤਾਂ ਦੇ? ਨੋਟ ਕਰ ਲਓ, ਜੀਂਦ, ਨਾਲਾਗੜ, ਪਟਿਆਲਾ, ਨਾਭਾ, ਕਲਸੀਆਂ, ਮਲੇਰਕੋਟਲਾ। ਤੁਹਾਨੂੰ ਪਤਾ ਹੈ ਆਪਣੇ ਪੰਜਾਬ ਦਾ 23ਵਾਂ ਜ਼ਿਲ੍ਹਾ ਵੀ ਬਣਿਆ ਮਲੇਰਕੋਟਲਾ। ਨਾਲ ਦੀ ਨਾਲ ਪੁਆਇੰਟਸ ਹੈ ਜਿਹੜੇ ਉਹ ਰਿਵਾਈਜ਼ ਕਰਦੇ ਜਾਇਆ ਕਰੋ। ਕਪੂਰਥਲਾ ਅਤੇ ਇੱਕ ਹੈਗੀ ਹੈ ਫਰੀਦਕੋਟ। ਠੀਕ ਹੈ ਜੀ, ਇਹ ਸਾਰੇ ਜਿਹੜੇ ਪੁਆਇੰਟਸ ਨੇ ਬਹੁਤ ਹੀ ਇੰਪੋਰਟੈਂਟ ਨੇ, ਅਤੇ ਆਪਣੀ ਆਪਣੀ ਕਾਪੀਜ਼ ਦੇ ਵਿੱਚ ਨੋਟ ਕਰ ਲਓ। ਹਾਂਜੀ, ਹੁਣ ਜੇਕਰ ਤੁਹਾਨੂੰ ਐਗਜ਼ਾਮਸ ਦੇ ਵਿੱਚ ਕੁਐਸਚਨ ਆ ਜਾਂਦਾ, ਪੈਪਸੂ ਦਾ ਖੇਤਰਫਲ ਕਿੰਨਾ ਸੀ? ਕਿੰਨਾ ਸੀ ਜੀ ਖੇਤਰਫਲ? 26,208 ਵਰਗ ਕਿਲੋਮੀਟਰ। ਧਿਆਨ ਰੱਖਣਾ ਜੀ ਤੁਸੀਂ। ਉਸ ਤੋਂ ਬਾਅਦ ਕੀ ਦੇਖਣਾ, ਜਿਹੜੀ ਹਰੇਕ ਸਟੇਟ ਦੀ ਕੋਈ ਦਫ਼ਤਰੀ ਭਾਸ਼ਾ ਜ਼ਰੂਰ ਹੁੰਦੀ ਹੈ, ਪੈਪਸੂ ਦੀ ਦਫ਼ਤਰੀ ਭਾਸ਼ਾ ਕਿਹੜੀ ਸੀ? ਨੋਟ ਕਰ ਲਓ, ਇੰਗਲਿਸ਼ ਸੀ ਜੀ।
ਅੰਗਰੇਜ਼ੀ ਅਤੇ ਪੰਜਾਬੀ। ਦੋ ਜਿਹੜੀਆਂ ਕਿ ਭਾਸ਼ਾਵਾਂ ਸੀ ਅੰਗਰੇਜ਼ੀ ਅਤੇ ਪੰਜਾਬੀ ਪੈਪਸੋ ਦੀਆਂ ਦਫ਼ਤਰੀ ਭਾਸ਼ਾਵਾਂ ਸੀ। ਕੁਐਸਚਨ ਐਗਜ਼ਾਮਸ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ। ਅਤੇ ਅੱਗੇ ਇਸ ਤੋਂ ਬਾਅਦ ਕੀ ਦੇਖਣਾ ਹੈ ਤੁਸੀਂ, ਅੱਗੇ ਜੋ ਦੇਖਣਾ ਹੈ, ਹਰੇਕ ਰਾਜ ਦੀ ਕੋਈ ਨਾ ਕੋਈ ਰਾਜਧਾਨੀ ਜ਼ਰੂਰ ਹੁੰਦੀ ਹੈ ਜੀ, ਅਤੇ ਪੈਪਸੋ ਦੀ ਰਾਜਧਾਨੀ ਕਿਹੜੀ ਸੀ? ਪਟਿਆਲਾ। ਪੈਪਸੂ ਦੀ ਰਾਜਧਾਨੀ ਜਿਹੜੀ ਕਿ ਹੈ ਪਟਿਆਲਾ ਸੀ। ਅਤੇ ਇਸ ਤੋਂ ਬਾਅਦ ਹੁਣ ਦੇਖੋ, ਜਿਵੇਂ ਕਿ ਆਪਣੀ ਸਟੇਟਸ ਦੇ ਹਰੇਕ ਸਟੇਟ ਦੇ, ਇੰਡੀਆ ਦੇ ਵਿੱਚ ਜਿੰਨੀਆਂ ਵੀ ਸਟੇਟਸ ਨੇ, ਹਰੇਕ ਸਟੇਟ ਦਾ ਇੱਕ ਰਾਜਪਾਲ ਜ਼ਰੂਰ ਹੁੰਦਾ। ਅਤੇ ਜਿਸ ਤਰ੍ਹਾਂ ਕਿ ਹਰੇਕ ਸਟੇਟ ਦਾ ਰਾਜਪਾਲ ਹੁੰਦਾ, ਇਸ ਤਰ੍ਹਾਂ ਪੈਪਸੂ ਦੇ ਰਾਜ ਪ੍ਰਮੁੱਖ ਸੀ, ਮਤਲਬ ਪੈਪਸੂ ਦੇ ਰਾਜਪਾਲ ਨੂੰ ਰਾਜ ਪ੍ਰਮੁੱਖ ਕਿਹਾ ਜਾਂਦਾ ਸੀ। ਦੇਖੋ ਜੀ, ਜਿਹੜੇ ਪਹਿਲੇ ਪੈਪਸੂ ਦੇ ਰਾਜ ਪ੍ਰਮੁੱਖ ਸੀ ਕੌਣ ਸੀਗੇ? ਕੌਣ ਸੀਗੇ ਜੀ? ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲਾ। ਪਟਿਆਲਾ ਦੇ ਮਹਾਰਾਜਾ ਸੀਗੇ ਜੀ ਇਹ। ਅਤੇ ਉਸ ਤੋਂ ਬਾਅਦ ਕੀ ਦੇਖਣਾ ਤੁਸੀਂ? ਖੇਤਰਫਲ ਹੋ ਗਿਆ ਜੀ, ਦਫ਼ਤਰੀ ਭਾਸ਼ਾ ਨੋਟ ਕਰ ਲਈ ਤੁਸੀਂ, ਅਤੇ ਰਾਜਧਾਨੀ ਅਤੇ ਪਹਿਲੇ ਰਾਜ ਪ੍ਰਮੁੱਖ। ਉਸ ਤੋਂ ਬਾਅਦ ਕੀ ਦੇਖਣਾ? ਮੁੱਖ ਮੰਤਰੀ ਦੇਖਣਾ ਜੀ। ਹਾਂਜੀ, ਆਪਣੇ ਮੁੱਖ ਮੰਤਰੀ ਦੇਖਣ ਤੋਂ ਪਹਿਲਾਂ ਤੁਸੀਂ ਇੱਕ ਵਾਰ, ਇੱਕ ਕੁਐਸਚਨ ਹੋਰ ਵੀ ਤੁਹਾਨੂੰ ਆ ਸਕਦਾ ਐਗਜ਼ਾਮਸ ਦੇ ਵਿੱਚ, ਉਪ ਰਾਜ ਪ੍ਰਮੁੱਖ, ਪੈਪਸੂ ਦੇ ਜਿਹੜੇ ਉਪ ਰਾਜ ਪ੍ਰਮੁੱਖ ਸੀਗੇ ਉਹ ਕੌਣ ਸੀਗੇ? ਜਗਤਜੀਤ ਸਿੰਘ। ਇਹ ਵੀ ਪੁਆਇੰਟ ਨੋਟ ਕਰ ਲਓ ਜੀ। ਦੈਨ ਹੁਣ ਅਸੀਂ ਕੀ ਦੇਖਾਂਗੇ ਇਸ ਤੋਂ ਬਾਅਦ? ਮੁੱਖ ਮੰਤਰੀ ਦੇਖਦੇ ਹਾਂ ਜੀ, ਪੈਪਸੂ ਦੇ ਪਹਿਲੇ ਮੁੱਖ ਮੰਤਰੀ ਕੌਣ ਸੀਗੇ? ਸਰਦਾਰ ਗਿਆਨ ਸਿੰਘ ਰਾੜੇਵਾਲਾ। ਕੌਣ ਸੀਗੇ ਜੀ ਇਹ? ਪਹਿਲੇ ਮੁੱਖ ਮੰਤਰੀ ਸੀਗੇ ਪੈਪਸੂ ਦੇ। ਅਤੇ ਇਸ ਤੋਂ ਬਾਅਦ ਕਈ ਵਾਰ ਤੁਹਾਨੂੰ ਕੁਐਸਚਨ ਆ ਜਾਂਦਾ ਹੈ ਕਿ ਕਦੋਂ ਬਣੇ ਸੀਗੇ ਇਹ ਮੁੱਖ ਮੰਤਰੀ, ਕਦੋਂ ਬਣੇ ਸੀਗੇ? 13 ਜਨਵਰੀ 1949। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਦੇਖਣਾ ਹੈ? ਉਪ ਮੁੱਖ ਮੰਤਰੀ। ਉਸ ਤੋਂ ਬਾਅਦ ਤੁਸੀਂ ਦੂਜੇ ਮੁੱਖ ਮੰਤਰੀ ਦੇਖ ਲੈਣੇ ਆ ਜੀ, ਉਪ ਮੁੱਖ ਮੰਤਰੀ ਨਹੀਂ ਸੀਗੇ, ਦੂਜੇ ਮੁੱਖ ਮੰਤਰੀ। ਕਈ ਵਾਰ ਐਗਜ਼ਾਮਸ ਦੇ ਵਿੱਚ ਕੀ ਹੈ, ਤੁਹਾਨੂੰ ਡੀਪ ਕਈ ਵਾਰ ਕੁਐਸਚਨਸ ਪੁੱਛ ਲਏ ਜਾਂਦੇ ਆ। ਪਹਿਲੇ ਮੁੱਖ ਮੰਤਰੀ ਤੁਸੀਂ ਆਸਾਨੀ ਨਾਲ ਯਾਦ ਕਰ ਲਓਗੇ, ਦੂਜੇ ਮੁੱਖ ਮੰਤਰੀ ਦਾ ਨਾਮ ਪੁੱਛ ਲਿਆ ਗਿਆ ਤਾਂ ਕੀ ਹੋਏਗਾ? ਕਰਨਲ ਰਘਵੀਰ ਸਿੰਘ। ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਕੀ ਦੇਖਣਾ ਤੁਸੀਂ, ਨੋਟ ਕਰ ਲਓ ਫਿਲਹਾਲ। ਇਸ ਤੋਂ ਬਾਅਦ ਦੇਖੋ, ਕਈ ਵਾਰ ਐਗਜ਼ਾਮਸ ਦੇ ਵਿੱਚ ਪੁੱਛ ਲਿਆ ਜਾਂਦਾ ਜੀ, ਲੋਕ ਸਭਾ ਹਲਕੇ, ਪੈਪਸੂ ਦੇ ਲੋਕ ਸਭਾ ਹਲਕੇ ਕਿੰਨੇ ਸੀ? 4 ਸੀ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਕੀ ਹੋਇਆ ਸੀ? 1948 ਨੂੰ ਪੈਪਸੂ ਦੀ ਫੋਰਮੇਸ਼ਨ ਹੋ ਗਈ ਸੀ। ਇਸ ਤੋਂ ਬਾਅਦ ਕੀ ਹੁੰਦਾ? ਇੱਕ ਸਟੇਟ
ਭਾਰਤ ਸਰਕਾਰ ਹੈ ਜਿਹੜੀ ਕਿ ਇੱਕ ਸਟੇਟ ਰੀਆਰਗਨਾਈਜੇਸ਼ਨ ਕਮਿਸ਼ਨ ਬਣਾਉਂਦੀ ਹੈ ਜੀ। ਦੇਖੋ ਜਿਸ ਨੂੰ ਕੀ ਕਿਹਾ ਜਾਂਦਾ ਪੰਜਾਬੀ ਦੇ ਵਿੱਚ, ਰਾਜ ਪੁਨਰਗਠਨ ਕਮਿਸ਼ਨ। ਠੀਕ ਹੈ ਜੀ, ਰਾਜ ਪੁਨਰਗਠਨ ਕਮਿਸ਼ਨ ਹੈ ਜਿਹੜਾ ਕਿ ਉਹ ਬਣਾਇਆ ਗਿਆ ਸੀ ਦਸੰਬਰ 1953 ਨੂੰ। ਠੀਕ ਹੈ ਜੀ, 29 ਦਸੰਬਰ 1953 ਨੂੰ ਰਾਜ ਪੁਨਰਗਠਨ ਕਮਿਸ਼ਨ ਬਣਾਇਆ ਗਿਆ ਸੀ, ਜਿਸ ਦੇ ਵਿੱਚ ਕੀ ਕੀਤਾ ਗਿਆ ਸੀ, ਵੱਖ ਵੱਖ ਰਾਜਾਂ ਦਾ ਪੁਨਰਗਠਨ ਕੀਤਾ ਗਿਆ ਸੀ ਅਤੇ ਪੰਜਾਬ ਦਾ ਪੁਨਰਗਠਨ ਵੀ ਕੀਤਾ ਗਿਆ ਇਸ ਦੇ ਤਹਿਤ। ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਇਹਦੇ ਚੇਅਰਮੈਨ ਕੌਣ ਸੀ। ਜਸਟਿਸ ਫੈਜ਼ਲ ਅਲੀ। ਠੀਕ ਹੈ ਜੀ, ਜਸਟਿਸ ਫੈਜ਼ਲ ਅਲੀ। ਅਤੇ ਇਸਨੂੰ ਮੋਸਟਲੀ ਕੀ ਕਹਿ ਦਿੱਤਾ ਜਾਂਦਾ, ਫੈਜ਼ਲ ਅਲੀ ਕਮਿਸ਼ਨ ਜਾਂ ਫੈਜ਼ਲ ਕਮਿਸ਼ਨ ਵੀ ਕਹਿ ਦਿੱਤਾ ਜਾਂਦਾ। ਠੀਕ ਹੈ ਜੀ, ਹੁਣ ਇਹਨਾਂ ਨੇ ਕੀ ਕੀਤਾ, ਆਪਣੀ ਜਿਹੜੀ ਕਿ ਰਿਪੋਰਟ ਹੈ ਇਹਨਾਂ ਨੇ 1955 ਦੇ ਵਿੱਚ ਦਿੱਤੀ ਸੀ। ਠੀਕ ਹੈ ਜੀ, 1955 ਦੇ ਵਿੱਚ ਇਹਨਾਂ ਨੇ ਆਪਣੀ ਰਿਪੋਰਟ ਦਿੱਤੀ। ਇਹਨਾਂ ਨੇ ਇੱਕ ਸੁਝਾਅ ਪੇਸ਼ ਕੀਤਾ, ਕੀ ਸੁਝਾਅ ਸੀ ਜੀ, ਉਹ ਭਾਰਤ ਸਰਕਾਰ ਅੱਗੇ ਇਹਨਾਂ ਨੇ ਇੱਕ ਸੁਝਾਅ ਪੇਸ਼ ਕੀਤਾ ਕਿ ਜਿਹੜਾ ਪੈਪਸੂ ਹੈ ਉਸਨੂੰ ਪੰਜਾਬ ਦੇ ਵਿੱਚ ਹੀ ਮਰਜ਼ ਕਰ ਲਿਆ ਜਾਵੇ, ਪੰਜਾਬ ਦੇ ਵਿੱਚ ਹੀ ਮਿਲਾ ਲਿਆ ਜਾਵੇ। ਅਤੇ ਉਸ ਤੋਂ ਬਾਅਦ ਕੀ ਹੈ, ਇਹਨਾਂ ਦਾ ਇਹ ਸੁਝਾਅ ਜਿਹੜਾ ਕਿ ਹੈ ਪੰਜਾਬ ਸਰਕਾਰ ਨੇ ਮੰਨ ਲਿਆ। ਅਤੇ ਉਸ ਤੋਂ ਬਾਅਦ ਕੀ ਹੋਇਆ, 1 ਨਵੰਬਰ 1956 ਨੂੰ, ਡੇਟ ਯਾਦ ਰੱਖਣੀ ਹੈ ਜੀ ਇਹ, 1 ਨਵੰਬਰ 1956 ਨੂੰ ਜਿਹੜਾ ਪੈਪਸੂ ਸਟੇਟ ਸੀਗਾ ਉਸਨੂੰ ਪੰਜਾਬ ਦੇ ਵਿੱਚ ਮਿਲਾ ਲਿਆ ਗਿਆ। ਦੇਖੋ ਫੋਰਮੇਸ਼ਨ ਦੀ ਜਦੋਂ ਸਥਾਪਨਾ ਹੋਈ ਸੀ ਉਹ ਵਾਲੀ ਡੇਟ ਯਾਦ ਰੱਖਣੀ ਹੈ ਤੁਸੀਂ, ਉਸ ਤੋਂ ਬਾਅਦ ਕੀ ਯਾਦ ਰੱਖਣਾ, ਕਦੋਂ ਕੰਮ ਕਰਨਾ ਸਟਾਰਟ ਕੀਤਾ ਸੀ, 20 ਅਗਸਤ 1948 ਨੂੰ, ਫਿਰ ਉਸਨੂੰ ਪੰਜਾਬ ਦੇ ਵਿੱਚ ਕਦੋਂ ਮਰਜ ਕਰ ਲਿਆ ਗਿਆ, 1 ਨਵੰਬਰ 1956 ਨੂੰ। ਧਿਆਨ ਦੇ ਨਾਲ ਇਹ ਡੇਟ ਯਾਦ ਰੱਖਣੀ ਹੈ, ਕਈ ਵਾਰ ਤੁਹਾਨੂੰ ਆਪਸ਼ਨਸ ਦੇ ਵਿੱਚ 1956 ਹੀ ਦੇ ਦਿੱਤਾ ਜਾਂਦਾ ਅਤੇ ਕਈ ਵਾਰ ਨਾਲ ਮੰਥ ਜਾਂ ਡੇਟ ਵੀ ਪੁੱਛ ਲਈ ਜਾਂਦੀ ਹੈ। ਠੀਕ ਹੈ ਜੀ, ਨੋਟ ਕਰੋ ਸਾਰੇ। ਹਾਂਜੀ ਸਟੂਡੈਂਟਸ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਇਸਨੂੰ ਤੁਸੀਂ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਪੰਜਾਬ GK ਦਾ ਅਗਲਾ ਕਿਹੜਾ ਟੋਪਿਕ ਕਰਵਾਵਾਂ ਮੈਂ, ਤੁਹਾਨੂੰ ਕਿਸ ਟੋਪਿਕ ਦੇ ਉੱਤੇ ਵੀਡੀਓ ਬਣਾਵਾਂ। ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਥੈਂਕ ਯੂ ਵਾਚਿੰਗ ਦਿਸ ਵੀਡੀਓ।